ਸਿੱਖ ਨੇ ਜਿਹੜੇ ਸਿਰ ਚੱਕਦੇ ਨੇ, ਜਿਹੜੇ ਆਵਾਜ਼ ਉਠਾਉਂਦੇ ਨੇ, ਬਾਗੀ ਨੇ। ਇੱਥੇ ਕੋਈ ਪਿੰਡਾਂ ਵਾਲੇ ਸੰਤ ਨਹੀਂ ਸੀਗੇ ਕਿ ਇਹ ਲੋਕ ਉਦੋਂ ਵੀ ਇਹਨਾਂ ਨਾਲ ਧੱਕਾ ਹੋਇਆ ਸੀ ਤੇ ਅੱਜ ਵੀ ਇਹਨਾਂ ਨੂੰ ਅੱਤਵਾਦੀ ਜਾਂ ਖਾਲਿਸਤਾਨੀਆਂ ਦਾ ਨਾਮ ਦਿੱਤਾ ਜਾ ਰਿਹਾ ਹੈਗਾ। ਜੇ ਕਿਸੇ ਕਮਿਊਨਿਸਟ ਨੇ, ਕਾਮਰੇਡ ਨੇ ਬਲਦੇਵ ਮਾਨ ਦੀ ਬਰਸੀ ਮਨਾਈ ਹੈ ਤਾਂ ਸਾਨੂੰ ਉਹਦੇ ਕੋਈ ਦੁੱਖ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਰੇਸ਼ਮ ਸਿੰਘ ਉਦਾਰਾ ਤੁਹਾਡੇ ਨਾਲ ਇੱਕ ਬੇਨਤੀ ਸਾਂਝੀ ਕਰਨ ਜਾ ਰਿਹਾ। ਜੋ ਬੇਨਤੀ ਮੇਰੇ ਵੱਲੋਂ ਅਤੇ ਉੱਥੇ ਸਾਥੀ ਬਹੁਤ ਸਾਰੇ ਲੰਗਰਾਂ ਵੱਲੋਂ, ਜਿਹੜੀਆਂ ਸਾਡੀਆਂ 32 ਜਥੇਬੰਦੀਆਂ ਨੇ, ਉਹਨਾਂ ਨੂੰ ਇੱਕ ਬੇਨਤੀ ਪੱਤਰ ਦਿੱਤਾ ਗਿਆ ਸੀਗਾ 20 ਮਈ ਨੂੰ। ਜੂਨ ਦਾ ਮਹੀਨਾ ਆ ਰਿਹਾ ਹੈ, ਜੂਨ ਦੇ ਮਹੀਨੇ ਦੇ ਵਿੱਚ ਕਾਂਗਰਸ ਨੇ, ਸਟੇਟ ਨੇ ਸਾਨੂੰ ਸਿੱਖਾਂ ਨੂੰ ਬਹੁਤ ਹੀ ਡੂੰਘੇ ਜ਼ਖਮ ਦਿੱਤੇ ਨੇ। ਸਾਡੀ ਆਤਮਾ ਹਰਿਮੰਦਰ ਸਾਹਿਬ ਅਤੇ ਅਕਾਲ ਤਖ਼ਤ ਸਾਹਿਬ 'ਤੇ ਉੱਥੇ ਅਟੈਕ ਕੀਤਾ ਗਿਆ ਹੈਗਾ ਕਿ ਇਹ ਘੱਲੂਘਾਰਾ ਦਿਵਸ ਸੰਯੁਕਤ ਮੋਰਚੇ ਦੀ ਸਟੇਜ ਦੇ ਉੱਤੋਂ ਮਨਾਇਆ ਜਾਵੇ ਤਾਂ ਕਿ ਅਸੀਂ ਦੱਸ ਸਕੀਏ ਜੋ ਸਟੇਟ ਜਾਂ ਸਾਨੂੰ ਸਟੇਟ ਵੱਲੋਂ ਗੋਦੀ ਮੀਡੀਆ ਵੱਲੋਂ ਅੱਤਵਾਦੀ, ਵੱਖਵਾਦੀ, ਖਾਲਿਸਤਾਨੀ ਕਿਹਾ ਜਾਂਦਾ ਹੈਗਾ ਕਿ ਅਸਲ ਦੇ ਵਿੱਚ 84 ਦੇ ਵਿੱਚ ਸਾਡੇ ਨਾਲ ਕੀ ਵਾਪਰੀ ਸੀਗੀ, ਕਿਵੇਂ ਸਾਨੂੰ ਸਟੇਟ ਨੇ ਟਾਰਗੇਟ ਕੀਤਾ, ਕੀ ਵਜ੍ਹਾ ਹੋਈ ਕਿ ਜਦੋਂ ਅਟੈਕ ਕੀਤਾ ਗਿਆ ਉਦੋਂ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਿਆ ਗਿਆ ਤਾਂ ਕਿ ਜਦੋਂ ਵੱਧ ਤੋਂ ਵੱਧ ਉੱਥੇ ਸਿੱਖ ਇਕੱਠੇ ਹੋ ਸਕਣ, ਇਹਨਾਂ ਦੀ ਨਸਲਕੁਸ਼ੀ ਕੀਤੀ ਜਾਵੇ, ਇਹਨਾਂ ਦੀ ਨਸਲ ਨੂੰ ਖਤਮ ਕੀਤਾ ਜਾਵੇ, ਕਿਉਂਕਿ ਉਹ ਸਿੱਖ ਨੇ ਜਿਹੜੇ ਸਿਰ ਚੱਕਦੇ ਨੇ, ਜਿਹੜੇ ਆਵਾਜ਼ ਉਠਾਉਂਦੇ ਨੇ, ਬਾਗੀ ਨੇ। ਇਹਨਾਂ ਨੂੰ ਦੱਬਿਆ ਜਾਵੇ, ਇਹਨਾਂ ਨੂੰ ਮਾਰਿਆ ਜਾਵੇ। ਜੇ ਅੱਜ ਵੀ ਅੰਦੋਲਨ ਉੱਠਿਆ ਤਾਂ ਪੰਜਾਬ 'ਚ ਉੱਠੇ ਅਤੇ ਸਿੱਖਾਂ ਦੇ ਦੁਆਰਾ ਉਠਾਇਆ ਗਿਆ ਹੈਗਾ। ਉਦੋਂ ਸਟੇਟ ਨੇ ਸਾਨੂੰ ਟਾਰਗੇਟ ਕੀਤਾ, ਸਾਡੀ ਨਸਲਕੁਸ਼ੀ ਕੀਤੀ, ਜਿਹਨੂੰ ਅਸੀਂ ਘੱਲੂਘਾਰੇ ਦਾ ਨਾਮ ਦਿੰਦੇ ਹਾਂ। ਉੱਥੇ ਬੈਠੇ ਹਮਲਾ ਸਿਰਫ ਉੱਥੇ ਬੈਠੇ ਸੰਤਾਂ 'ਤੇ ਜਾਂ ਜਿਹੜੇ ਗਰਮ ਖਿਆਲੀ ਸੀ ਉਹਨਾਂ 'ਤੇ ਨਹੀਂ ਕੀਤਾ ਗਿਆ। ਜੋ ਆਮ ਲੋਕ ਉੱਥੇ ਦਰਸ਼ਨ ਦੀਦਾਰ ਕਰਨ ਆਏ ਸੀ, ਗੁਰੂ ਅਰਜਨ ਦੇਵ ਦਾ ਸ਼ਹੀਦੀ ਦਿਹਾੜਾ ਮਨਾਉਣ ਆਏ ਸੀਗੇ, ਉਹਨਾਂ ਨੂੰ ਵੀ ਉੱਥੇ ਮਾਰਿਆ ਗਿਆ, ਸ਼ਹੀਦ ਕੀਤਾ ਗਿਆ। ਇੱਥੇ ਗੱਲ ਨਹੀਂ ਰੁਕੀ, ਪੰਜਾਬ ਦੇ 30 ਹੋਰ ਗੁਰਦੁਆਰਾ ਸਾਹਿਬ 'ਤੇ ਉੱਥੇ ਵੀ ਅਟੈਕ ਕੀਤਾ ਗਿਆ। ਉੱਥੇ ਕੋਈ ਪਿੰਡਾਂ ਵਾਲੇ ਸੰਤ ਨਹੀਂ ਸੀਗੇ। ਇਹਨਾਂ ਗੱਲਾਂ ਨੂੰ ਸੰਯੁਕਤ ਮੋਰਚੇ ਦੀ ਜਿਹੜੀ ਆਵਾਜ਼ ਹੈ ਪੂਰੀ ਦੁਨੀਆ 'ਚ ਜਾਂਦੀ ਆ। ਜਿਨ੍ਹਾਂ ਲੋਕਾਂ ਦੇ ਨਾਲ ਅਸੀਂ ਬੈਠ ਕੇ ਮੋਢੇ ਨਾਲ ਮੋਢਾ ਜੋੜ ਕੇ ਚੱਲ ਰਹੇ ਹਾਂ, ਕਿਉਂਕਿ ਕਿਸੇ ਇੱਕ ਖਾਸ ਧਰਮ ਦਾ ਅੰਦੋਲਨ ਨਹੀਂ, ਖਾਸ ਵਰਗ ਦਾ ਨਹੀਂ ਗਾ, ਕਿਸੇ ਇੱਕ ਸਟੇਟ ਦਾ ਨਹੀਂ, ਇਹ ਪੂਰੇ ਭਾਰਤ ਦਾ, ਹਰ ਇੱਕ ਨਾਗਰਿਕ ਦਾ ਅੰਦੋਲਨ ਹੈ। ਤਾਂ ਉਹਨਾਂ ਨਾਗਰਿਕਾਂ ਨੂੰ ਸਾਡੇ ਬਾਰੇ ਪਤਾ ਹੋਣਾ ਚਾਹੀਦਾ ਕਿ ਇਹ ਲੋਕ ਉਦੋਂ ਵੀ ਇਹਨਾਂ ਨਾਲ ਧੱਕਾ ਹੋਇਆ ਸੀ ਅਤੇ ਅੱਜ ਵੀ ਇਹਨਾਂ ਨੂੰ ਅੱਤਵਾਦੀ ਜਾਂ ਖਾਲਿਸਤਾਨੀਆਂ ਦਾ ਨਾਮ ਦਿੱਤਾ ਜਾ ਰਿਹਾ ਹੈਗਾ, ਤਾਂ ਕਿ ਅਸੀਂ ਏਕੇ ਦੇ ਵਿੱਚ ਬੈਠ ਕੇ ਅੱਗੇ ਸਟੇਟ ਨਾਲ ਲੜੀਏ। ਕਿਹਾ ਜਾਂਦਾ ਉਦੋਂ ਕਾਮਰੇਡ ਵਰਗ ਦਾ ਜਿਹੜਾ ਰੋਲ ਸੀਗਾ ਉਦੋਂ ਸਰਕਾਰੀ ਦੀ ਝੋਲੀ ਦੇ ਵਿੱਚ ਰਿਹਾ ਹੈਗਾ, ਵੀ ਉਦੋਂ ਇਹਦੇ ਉਲਟ ਰਿਹਾ ਹੈਗਾ। ਤਾਂ ਅੱਜ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਤੁਰ ਰਹੇ ਹਾਂ, ਬੇਸ਼ੱਕ ਸਾਡੀਆਂ ਵਿਚਾਰਧਾਰਾਵਾਂ ਵੱਖ ਨੇ, ਅੱਜ ਅਸੀਂ ਇਕੱਠੇ ਹਾਂ, ਤਾਂ ਇਹ ਵੀ ਸਰਕਾਰ ਨੂੰ ਦਿਖਾਉਣਾ ਚਾਹੀਦਾ ਹੈ ਕਿ ਸਾਨੂੰ ਕਿਸੇ ਦੀ ਵਿਚਾਰਧਾਰਾ ਦੇ ਨਾਲ ਕੋਈ ਨਫ਼ਰਤ ਨਹੀਂ, ਸਾਨੂੰ ਆਪਦੀ ਵਿਚਾਰਧਾਰਾ ਨੂੰ ਵੱਡੀ ਦਿਖਾਉਣਾ ਚਾਹੀਦਾ, ਦੂਜੇ ਦੀ ਵਿਚਾਰਧਾਰਾ ਨੂੰ ਕੱਟਣਾ ਨਹੀਂ ਚਾਹੀਦਾ। ਜੇ ਕਿਸੇ ਕਮਿਊਨਿਸਟ ਨੇ, ਕਾਮਰੇਡ ਨੇ ਬਲਦੇਵ ਮਾਨ ਦੀ ਬਰਸੀ ਮਨਾਈ ਹੈ ਤਾਂ ਸਾਨੂੰ ਉਹਦੇ ਕੋਈ ਦੁੱਖ ਨਹੀਂ। ਜੇ ਹੁਣ ਘੱਲੂਘਾਰਾ ਦਿਵਸ ਆ ਰਿਹਾ, ਜਿਨ੍ਹਾਂ 'ਤੇ ਨਿਰਦੋਸ਼ੇ ਲੋਕਾਂ 'ਤੇ, ਜਿਨ੍ਹਾਂ ਨੂੰ ਪਤਾ ਵੀ ਨਹੀਂ ਸੀਗਾ ਕਿ ਉੱਥੇ ਆਨੰਦਪੁਰ ਮਤੇ ਦੀ ਲੜਾਈ ਚੱਲ ਰਹੀ ਹੈ ਜਾਂ ਕੀ ਚੱਲ ਰਿਹਾ ਹੈਗਾ, ਜੋ ਸਿਰਫ ਅਤੇ ਸਿਰਫ ਦਰਸ਼ਨ ਦੀਦਾਰ ਕਰਨ ਗਏ ਸੀ, ਗੁਰੂ ਅਰਜਨ ਦੇਵ ਦਾ ਸ਼ਹੀਦੀ ਦਿਹਾੜਾ ਮਨਾਉਣ ਗਏ ਸੀਗੇ, ਉਹਨਾਂ ਨੂੰ ਮਾਰਿਆ ਗਿਆ, ਬੰਨਿਆ ਗਿਆ, ਫੌਜ ਦੁਆਰਾ ਅੱਤਿਆਚਾਰ ਕੀਤਾ ਗਿਆ, ਹੋਰ 30 ਗੁਰਦੁਆਰਿਆਂ 'ਤੇ ਅਟੈਕ ਕੀਤਾ ਗਿਆ। ਇਹਨਾਂ ਗੱਲਾਂ ਨੂੰ ਦੁਨੀਆ ਦੇ ਸਾਹਮਣੇ ਰੱਖਣ ਦਾ ਸਾਡਾ ਫਰਜ਼ ਹੈ। ਇਹ ਉਹੀ ਇਹ ਜੋ ਕੀਤਾ ਕਿਸ ਨੇ ਸੀਗਾ, ਜਿਸ ਨੂੰ ਅੱਜ BJP ਕਹਿ ਰਹੀ ਹੈਗੀ, ਇਹ ਜੋ ਲੋਕ ਉੱਥੇ ਬੈਠੇ ਹੋਏ ਨੇ ਇਹ ਕਾਂਗਰਸ ਦੇ ਪਲਾਂਟਡ ਲੋਕ ਨੇ, ਤਾਂ ਸਾਨੂੰ ਉਹੀ ਕਾਂਗਰਸ ਦੇ ਖਿਲਾਫ਼ ਜਿਸਨੇ ਕੀਤਾ ਸੀਗਾ, ਜਿਸਨੇ ਸਾਡੇ ਹਿਰਦਿਆਂ ਨੂੰ ਬਲੂੰਦਰਿਆ ਸੀਗਾ, ਉਹਨਾਂ ਦੇ ਖਿਲਾਫ਼ ਇਹ ਰੋਸ ਦਿਹਾੜਾ ਮਨਾਉਣਾ ਚਾਹੀਦਾ ਗਾ, ਤਾਂ ਕਿ ਦੁਨੀਆ ਨੂੰ ਪਤਾ ਲੱਗ ਸਕੇ ਕਿ ਅਸੀਂ ਕਿਸੇ ਕਾਂਗਰਸ ਦੇ ਨਹੀਂ, ਅਸੀਂ ਆਪਦੇ ਹੱਕਾਂ ਲਈ ਇੱਥੇ ਬੈਠੇ ਹੋਏ ਹਾਂਗੇ। ਸਾਡੀ ਲੜਾਈ ਸਾਡੇ ਹੱਕਾਂ ਲਈ ਹੈ, ਸਾਡੇ ਕਾਨੂੰਨਾਂ ਲਈ ਹੈ। ਅਸੀਂ ਇਕੱਠੇ ਹੋ ਕੇ ਸਾਨੂੰ ਜਿਹੜਾ ਸਾਨੂੰ ਵੱਖ-ਵੱਖ ਕਰ ਦਿੱਤਾ ਗਿਆ ਕਿ ਇਹ ਤਾਂ ਕਾਮਰੇਡ ਅਤੇ ਸਿੱਖਾਂ ਦਾ ਆਪਸ ਵਿੱਚ ਝਗੜਾ ਚੱਲ ਰਿਹਾ ਹੈਗਾ, ਸਾਨੂੰ ਇੱਕ ਹੋ ਕੇ ਦਿਖਾਉਣ ਦਾ ਇਹ ਬਹੁਤ ਵਧੀਆ ਮੌਕਾ ਹੈਗਾ, ਅਤੇ ਸਾਨੂੰ ਇਹ ਚੀਜ਼ ਮਨਾਉਣੀ ਚਾਹੀਦੀ ਆ। ਮੈਂ ਸੰਯੁਕਤ ਮੋਰਚੇ ਨੂੰ ਬੇਨਤੀ ਕਰੂੰਗਾ ਕਿ ਇਸ ਚੀਜ਼ 'ਤੇ, ਮੇਰੀ ਬੇਨਤੀ 'ਤੇ ਦੁਬਾਰਾ ਗੌਰ ਕੀਤੀ ਜਾਵੇ,
20 मई तो बाद 23 मई नूं जां 24 मई नूं मैं बहराम के पूरी तालमेल कमेटी बलदेव सिरसा जी ते मनजीत राय नूं मिलिया सीगा। उन्होंने मैनू किते ना किते मना कर दिता गया सीगा कि इह दूसरे स्टेट ने जिहड़े ओह नहीं मनाउण देणगे जी। तां मैं उस तों बाद चनूनी साहब नूं मिलिया सीगा कि साडी इह बेनती हैगी कि इह चीज़ मनाउण दी आग्या दित्ती जावे। तां चनूनी साहब ने पूरी तरह आग्या दित्ती हैगी ते चनूनी साहब ने पूरी तरह सहमति दित्ती सी कि इह तुहाडा पंजाब दा मसला है, पंजाब दीआं जथेबंदीआं इस नूं पास करन, साडी इहदे नाल पूरी हमायत हैगी, सानूं उहदे ते कोई प्रॉब्लम नहीं गा। रही गल उस तों बाद संयुक्त मोर्चे दे विच इह चीज़ां दी, जेकर संयुक्त मोर्चा इस चीज़ नूं नकारदा गा तां उहनां दी गल सरमथ हैगी, जे होर स्टेटां नूं प्रॉब्लम हुंदी हैगी। पर मेरी बेनती साडीआं पंजाब दीआं 32 जथेबंदीआं नूं है कि वह इस चीज़ नूं पास करके संयुक्त मोर्चे दे विच स्पैशल मीटिंग करके रखन, क्योंकि जिहड़ी 28 मई नूं मीटिंग हुई है उहदे विच इह एजेंडा विचारिया तक भी नहीं गया। तो बाकी मैं सारे भरावां नूं, लोकां नूं, जिन्ने भी पंजाब दे लोक अंदोलन नाल जुड़े हुए ने, जिन्हां नूं इह चीज़ का पता हैगा, बहुतां नूं नहीं पता, उन्हां नूं भी बेनती करदा कि अपने अपने ब्लाक प्रधान तों लैके जिला प्रधान तों लैके अपने अपने जथेबंदियों नूं बेनती करो तां कि आपां रल मिल के इह चीज़ प्रोग्राम बना सकीए ते असीं स्टेट नूं दिखा सकीए कि असीं इक हैंगे। साडियां बेशक विचारधावां वख ने, पर असीं इन्हां कानूनां ते स्टेट दे विरुद्ध इकट्ठे हो के लड़ांगे, इकमुट हो के लड़ांगे। वाहिगुरू जी का खालसा, वाहिगुरू जी की